हाँ जी, सत श्री अकाल जी। तुहाडा नवीं वीडियो दे परम आयुर्वैदिक किचन दे विच ये अपना यूट्यूब चैनल है, पिछले कुछ समय तो चलता है। बेनती तुहानूं पहलां सब तो करदे हां भी तुसीं इहनूं चैनल नूं सबसक्राइब करिओ, वीडियो देखो, तुहाडे काम दी वीडियो बिल्कुल इहदे विच एक्यूरेट जानकारी दित्ती जांदी है। कोई भी इस तरह की कोई गलत इन्फॉर्मेशन इहदे विच नहीं दित्ती जांदी। खास करके ज़्यादातर इहदे विच जानकारी मिलदी हैल्थ नाल रिलेटिड ते एक वो चीज़ां जो अपने खाण पीण दे लई सही हन, जिहड़ियां आपां नूं सेहत नूं ठीक करदियां ਜਾਂ ਸਿਹਤ ਲਈ ਲਾਹੇਵੰਦ ਹਨ। ਅਤੇ ਹੈਲਥ ਨਾਲ ਰਿਲੇਟਡ ਜਾਣਕਾਰੀ ਦੇ ਵਿੱਚ ਆਪਾਂ ਇੱਕ ਲੈ ਕੇ ਆਏ ਹਾਂ ਸਨੋਰਿੰਗ, ਘਰਾੜੇ ਮਾਰਨਾ। ਇਹ ਵੀ ਬਹੁਤ ਵੱਡੀ ਸਮੱਸਿਆ। ਜਿਹੜਾ ਬੰਦਾ ਘਰਾੜੇ ਮਾਰਦਾ ਉਹ ਤਾਂ ਆਰਾਮ ਨਾਲ ਸੁੱਤਾ ਪਿਆ ਹੁੰਦਾ, ਪਰ ਜਿਹੜਾ ਉਹਦਾ ਨਾਲ ਦਾ ਸਾਥੀ ਸੰਗੀ ਸਾਥੀ ਹੁੰਦਾ ਜਾਂ ਘਰ ਦੇ ਮੈਂਬਰ ਹੁੰਦੇ ਆ ਜਿਨ੍ਹਾਂ ਨੂੰ ਉਹਦੀ ਆਵਾਜ਼ ਰਾਤ ਨੂੰ ਸੁਣਦੀ ਹੈ ਘਰਾੜੇ ਮਾਰਦੇ ਦੀ, ਉਹਨਾਂ ਦੀ ਨੀਂਦ ਹੈ ਜਿਹੜੀ ਬੇਆਰਾਮ ਹੋ ਜਾਂਦੀ ਹੈ। ਉਹ ਬੇਚੈਨੀ ਦੇ ਵਿੱਚ ਨਾ ਸੌਂ ਸਕਦੇ ਆ ਅਤੇ ਨਾ ਉੱਠ ਸਕਦੇ ਆ। ਇਹਦਾ ਜਿਹੜਾ ਇਲਾਜ ਹੈ ਵੈਸੇ ਤਾਂ ਕਾਫੀ ਕਾਰਨਾਂ ਕਰਕੇ ਹੁੰਦੇ, ਜਿਵੇਂ ਜਿਹੜੇ ਗਲੇ ਦੇ ਜਿਹੜੇ ਟੌਂਸਲ ਹੁੰਦੇ ਆ ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਆ ਜਾਣੀ, ਜਾਂ ਜਿਹੜੇ ਆਪਣੇ ਨੱਕ ਦੇ ਵਿੱਚ ਕੋਈ ਹੱਡੀ ਵਧਣੀ, ਨੱਕ ਦੇ ਵਿੱਚ ਮਾਸ ਦਾ ਵਧਣਾ, ਸਾਈਨਸ ਵਗੈਰਾ ਹੋਣਾ, ਐਲਰਜੀ ਹੋਣਾ, ਖਾਸ ਕਰਕੇ ਨਜ਼ਲ ਨੱਕ ਦੇ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਉਹਨਾਂ ਕਰਕੇ, ਨੱਕ ਅਤੇ ਗਲੇ ਦੀ ਇਹ ਸਮੱਸਿਆਵਾਂ ਕਰਕੇ ਜ਼ਿਆਦਾਤਰ ਹੁੰਦੀ ਹੈ। ਅਤੇ ਇਹਦੇ ਲਈ ਆਪਾਂ ਨੂੰ ਇੱਕ ਸੌਖਾ ਜਿਹਾ ਟੋਟਕਾ ਜਿਹੜਾ ਹੈਗਾ ਕੰਮ ਆਉਣ ਵਾਲਾ, 1 ਇੰਚ ਅਦਰਕ ਦਾ ਟੁਕੜਾ ਲੈਣਾ, ਆਪਾਂ ਉਹਨੂੰ ਕ੍ਰਸ਼ ਕਰ ਲੈਣਾ। 1 ਇੰਚ ਜਿੰਜਰ ਦਾ ਟੁਕੜਾ ਲੈ ਕੇ ਕ੍ਰਸ਼ ਕਰ ਲੈਣਾ ਉਹਨੂੰ। 1 ਗਲਾਸ ਪਾਣੀ 'ਚ ਪਾ ਕੇ ਉਹਨੂੰ ਉਬਾਲਣਾ ਹੈ ਚਾਹ ਵਾਂਗੂ, ਅਤੇ ਉਬਾਲਣ ਤੋਂ ਬਾਅਦ ਉਹਨੂੰ ਉਤਾਰ ਲੈਣਾ ਹੈ। ਅਤੇ ਜਦੋਂ ਹਲਕਾ ਗਰਮ ਰਹਿ ਜਾਏ ਉਹਦੇ ਵਿੱਚ 1 ਚਮਚ ਸ਼ਹਿਦ ਪਾ ਕੇ, ਹਨੀ ਜਿਹੜਾ ਪਾ ਕੇ 1 ਚਮਚ ਉਹਦੇ ਵਿੱਚ, ਸ਼ਹਿਦ ਵਧੀਆ ਕੁਆਲਿਟੀ ਦਾ ਹੋਣਾ ਚਾਹੀਦਾ। ਅਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਸੌਣ ਸਮੇਂ ਲੈਣਾ। ਖਾਣਾ ਮਤਲਬ ਖਾਧੇ ਨੂੰ ਘੱਟੋ ਘੱਟ ਘੰਟਾ ਪੌਣਾ ਘੰਟਾ ਹੋ ਚੁੱਕਾ ਹੋਣਾ ਚਾਹੀਦਾ ਹੈ। 35 ਤੋਂ 45 ਮਿੰਟ ਦਾ ਵਕਫਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਜਦੋਂ ਆਪਾਂ ਸੌਣ ਲੱਗਦੇ ਹਾਂ ਉਸ ਟਾਈਮ ਤੁਸੀਂ ਇਹਨੂੰ ਪੀ ਕੇ ਪੈ ਜਾਣਾ। ਅਤੇ ਨਾਲ ਇਹਦੇ ਲਈ ਜਿਹੜੀ ਕੋਈ ਆਪਾਂ ਨੂੰ ਸਾਈਨਸ ਦੀ ਸਮੱਸਿਆ ਉਹਦੀ ਤੁਸੀਂ ਕੋਈ ਟਰੀਟਮੈਂਟ ਲਓ। ਉਹਦੇ ਵਾਸਤੇ ਵੈਸੇ ਤਾਂ ਜ਼ਿਆਦਾ ਠੀਕ ਹੁੰਦਾ ਜਿਹੜੀ ਆਪਾਂ ਸਟੀਮ ਵਗੈਰਾ ਲੈਣੀ ਆ, ਉਹ ਠੀਕ ਰਹਿੰਦੀ ਹੈ। ਸਟੀਮ ਵਗੈਰਾ ਲਓ, ਜਾਂ ਕੋਈ ਤੁਹਾਡੀ ਜੇ ਪ੍ਰੋਬਲਮ ਹੈ ਤਾਂ ENT ਡਾਕਟਰ ਨਾਲ ਕੰਸਲਟ ਕਰਕੇ ਕੋਈ ਉਹਦੀ ਦਵਾਈ ਵਗੈਰਾ ਲਵੋ। ਜੇ ਆਪਾਂ ਨੂੰ ਕੋਈ ਥਕਾਵਟ ਰਹਿੰਦੀ ਹੈ, ਕੋਈ ਸਰੀਰ ਦੇ ਵਿੱਚ ਕੋਈ ਇਹੋ ਜਿਹੀ ਪ੍ਰੋਬਲਮ ਹੈ ਜਿਹਦੇ ਕਰਕੇ ਆਪਾਂ ਨੂੰ ਥਕਾਵਟ ਰਹਿੰਦੀ ਹੈ ਤਾਂ ਉਹਨੂੰ ਦੂਰ ਕਰੋ। ਅਤੇ ਨਾਲ ਅਦਰਕ ਵਾਲੀ ਚਾਹ ਪੀਓ ਜ਼ਰੂਰ। ਅਦਰਕ ਵਾਲੀ ਚਾਹ ਪੀਣ ਕਿ ਅਦਰਕ ਪਾ ਕੇ ਉਹਦੇ ਵਿੱਚ ਨਾਲ ਹਲਦੀ ਪਾ ਸਕਦੇ ਹਾਂ ਆਪਾਂ ਉਹਨੂੰ ਐਕਸਟਰਾ ਮਤਲਬ ਬੂਸਟਰ ਕਰਨ ਵਾਸਤੇ। ਅਤੇ ਜੇ ਆਪਾਂ ਨੂੰ ਬਲੈਕ ਪੋਪੀ ਸੀਡ ਮਿਲ ਜਾਣ, ਖਸਖਸ ਕਾਲੀ ਖਸਖਸ ਕਹਿ ਦਿੰਦੇ ਜਿਹਨੂੰ, ਪੰਸਾਰੀਆਂ ਤੋਂ ਮਿਲ ਵੀ ਸਕਦੀ ਹੈ, ਮਿਲ ਜਾਂਦੀ ਹੈ ਵੈਸੇ ਤਾਂ, ਉਹਦਾ 1 ਚਮਚ ਤੁਸੀਂ ਜ਼ਰੂਰ ਸ਼ਹਿਦ ਦੇ ਨਾਲ ਸੇਵਨ ਕਰੋ। ਜਿਹੜੀ ਸ਼ਹਿਦ ਵਾਲੀ ਚਾਹ, ਅਦਰਕ ਵਾਲੀ ਚਾਹ ਤਿਆਰ ਕੀਤੀ, ਇਹਦੇ ਨਾਲ ਵੀ ਸੇਵਨ ਕਰ ਸਕਦੇ ਜਾਂ ਅਲੱਗ ਤੋਂ ਕਰ ਸਕਦੇ ਹੋ। ਨਾਲ ਕੁਝ ਹੋਮਿਓਪੈਥੀ ਦੀਆਂ ਦਵਾਈਆਂ ਵੀ ਹੈ ਜਿਹੜੀਆਂ ਤੁਹਾਨੂੰ ਇਹਦੇ ਵਿੱਚ ਬਹੁਤ ਹੀ ਮਤਲਬ ਸਕੂਨ ਦੇਣਗੀਆਂ, ਤੁਹਾਨੂੰ ਇਹ ਘਰਾੜਿਆਂ ਤੋਂ ਮੁਕਤ ਕਰਨਗੀਆਂ। OPIUM OPIUM 30 ਇਹ ਬੈਸਟ ਮੈਡੀਸਨ ਹੈ ਜਿਹੜੀ OPIUM 30 ਘਰਾੜੇ ਨੂੰ ਖ਼ਤਮ ਕਰਨ ਦੇ ਵਿੱਚ। ਇਹਦੀਆਂ 5 to 10 ਡਰੋਪਸ ਆਪਾਂ 3 ਡੇਜ਼ ਲੈਣੀਆਂ, 3 ਦਿਨ 5 ਤੋਂ 10 ਬੂੰਦਾਂ ਲੈਣੀਆਂ ਆਪਾਂ, ਅਤੇ 3 ਟਾਈਮ ਇਹ ਦਵਾਈ ਲੈਣੀ ਆਪਾਂ। ਅੱਗੇ ਹੈਗੀ ਆ ਨਕਸ ਵੋਮਕਾ, NUSVOMICA 30। ਇਹ ਵੀ ਇਹਦੀਆਂ ਵੀ ਆਪਾਂ 5 ਡਰੋਪਸ ਲੈਣੀਆਂ, 5 ਡਰੋਪਸ ਐਟ ਨਾਈਟ, 5 ਬੂੰਦਾਂ ਰਾਤ ਨੂੰ ਲੈਣੀਆਂ। ਇਹ ਆਪਣੇ ਜਿਹੜੇ ਡਾਈਜੈਸਟਿਵ ਇਸ਼ੂਜ਼ ਹੁੰਦੇ ਉਹਨਾਂ ਨੂੰ ਖ਼ਤਮ ਕਰਦੀ ਹੈ ਨਕਸ ਵੋਮਕਾ। ਪੇਟ ਦੀਆਂ ਜਿੰਨੀਆਂ ਵੀ ਸਮੱਸਿਆਵਾਂ ਉਹਨਾਂ ਸਾਰਿਆਂ ਨੂੰ ਠੀਕ ਕਰਦੀ ਹੈ। ਅਗਲਾ ਪੁਆਇੰਟ ਜਿਹੜਾ ਬਹੁਤ ਹੀ ਜ਼ਰੂਰੀ ਹੈ ਵੀ ਆਪਾਂ ਨੂੰ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ, ਕਿਉਂਕਿ ਜੇ ਆਪਾਂ ਪਾਣੀ ਵੱਧ ਤੋਂ ਵੱਧ ਪੀਵਾਂਗੇ, ਜਿੰਨੀ ਆਪਣੀ ਲੋੜ ਆ ਉਹਨਾਂ ਆਪਾਂ ਪਾਣੀ ਪੀਂਦੇ ਨਹੀਂ। ਵੈਸੇ ਵੱਧ ਪੀਣਾ ਚਾਹੀਦਾ ਆਪਣਾ ਪਾਣੀ, ਤਾਂ ਉਹਦੇ ਨਾਲ ਜਿਹੜੇ ਸਰੀਰ ਦੇ ਵਿੱਚ ਟੌਕਸਿਨ ਹੁੰਦੀਆਂ, ਜ਼ਹਿਰਾਂ ਹੁੰਦੀਆਂ, ਉਹ ਬਾਹਰ ਨਿਕਲਦੀਆਂ, ਅਤੇ ਸਰੀਰ ਦੇ ਵਿੱਚੋਂ ਗੰਦਾ ਮਾਦਾ ਜਿਹੜਾ ਬਾਹਰ ਨਿਕਲਣ ਕਰਕੇ ਸਰੀਰ ਜਿਹੜਾ ਰਿਲੈਕਸ ਹੁੰਦਾ। ਇੰਨਾ ਕੁ ਤੁਸੀਂ ਇਹਦਾ ਵਰਤੋ, ਅਤੇ ਬਾਕੀ ਪੈਣ ਲੱਗੇ ਕੋਈ ਚੰਗੀ ਜਿਹੀ ਕੋਈ ਕਿਤਾਬ, ਚੰਗਾ ਕੋਈ ਸੰਗੀਤ ਸੁਣ ਕੇ ਪੜ੍ਹ ਕੇ ਪਵੋ। ਆਲਤੂ ਫਾਲਤੂ ਦੀਆਂ ਜਿਹੜੀਆਂ ਟੈਨਸ਼ਨ ਹੁੰਦੀਆਂ ਉਹਨਾਂ ਨੂੰ ਛੱਡ ਕੇ ਫਿਰ ਤੁਸੀਂ ਬਿਸਤਰੇ 'ਤੇ ਜਾਓ। ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ ਵੀ ਤੁਹਾਨੂੰ ਜ਼ਿੰਦਗੀ ਬਖਸ਼ੀ ਹੈ, ਤੰਦਰੁਸਤੀ ਦਿੱਤੀ ਹੈ ਪਰਮਾਤਮਾ ਨੇ, ਅਤੇ ਅੱਗੇ ਵੀ ਦੇਵੇਗਾ। ਤਾਂ ਤੁਹਾਡੀ ਇਹ ਸਮੱਸਿਆ ਜਿਹੜੀ ਇਸ ਚੀਜ਼ ਦੇ ਨਾਲ ਹੀ ਕੱਟੀ ਜਾਵੇਗੀ, ਜਿਹੜੀ ਘਰਾੜੇ ਮਾਰਨ ਦੀ ਸਮੱਸਿਆ ਜਾਂ ਸਨੋਰਿੰਗ ਦੀ ਸਮੱਸਿਆ।
ਜਾਣਕਾਰੀ ਜੇ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਨਾਲ ਇਹਨੂੰ ਕਮੈਂਟ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਲਿਓ। ਧੰਨਵਾਦ ਜੀ ਸਰ।